अमृतपाल कहते लोगों के मुंडे मरवा दू अगर पहला उन्हें आपका चाचा भी फसा लिया भाई भी फसा लिया परिवार के उत्ते गाज डिडी भी वह बच गया लीडरहीन इस टाइम मैं एक गल दसो कि पिछे लग ज गए अज कि धड़े बन गए कौम के बच्चे कि मनगे मैं एक गल आए तो पता तो लगे यार सोनू ही कहता भी तुम अकाली आदि जब बादल खत्म करता कैप्टन ना कैप्टन की रेहड़ी लगी हुई है ना बादल की लगी हुई रेहड़ी तो साड़ी लगी पई है 7 लाख बंदा वो कितने जो जथेदार साहब न जथेदार मानता है जिन्हें उत्तर मता पा के आता से 3 लाख भी नहीं है साढ़े को फिर मर कितने गए आप भी दसो ना फिर गल की सच्चाई तो कबूलनी पऊ ना वाहेगुरु जी का खालसा वाहेगुरु जी की फतेह आर एम बी टैलीविज़न देख रहे हो मैं संसारदीप सिंह हाँ कौमी इंसाफ मोर्चे दे विच वारिस पंजाब दे जथेबंदी बनाउण वाले पंजाबी अदाकार दीप सिद्धू का जन्म दिहाड़ा मनाया जा रहा है बेशक दीप सिद्धू नू इस दुनिया तो रुखसत होया नू 1 साल तो ज़्यादा का समा हो गया पर दीप सिद्धू नू प्यार करन वाले नौजवान ते होर वर्गों के प्रतिनिधि जिहड़े ने इस जन्म दिहाड़ा समागम दे विच पहुँच रहे हैं भारतीय किसान यूनियन चुड़ूनी दे नाल जुड़े हुए भाई बब्बू प्रधान बब्बू पंधेर जिहड़े ने पहुँचे ने लगातार कौमी इंसाफ मोर्चे दे विच डटदे ने गलबात करांगे बब्बू भाई वाहिगुरु जी का खालसा वाहिगुरु जी की फतेह आ जा भाई बब्बू भाई दीप सिद्धू ओ शख्सियत जिहड़ा अदाकारी दे शिखर ते सी करोड़ां रुपये दा मालक सी पंजाब दे हक्कां दी गल करदा कौम दे हक्कां दी गल करदा दीप सिद्धू चलिया जांदा है उस दे जाण तो बाद पंजाब कित्थे खड़ा उस दे जाण तो बाद कौम कित्थे खड़ी कौम तां भाई जे आपां करगे पिछे तो भी जे लाईए जरनैल आउंदे रहे आ जो कौम नूं जगाउंदे आ इक तुसीं सुणिया भी होऊ इक्को सिर काफ़ी हुंदा कौम जगावण लई आम आपां गीत सुण रहे आ गुरु गोबिंद सिंह महाराज तो ला के हौली हौली गाह दी गाह जिमें जिमें कोई उठी जाते दूजा अपना सतर साया चल रही है उदियां नीहां दे उत्ते कोई बाणी पढ़दा जिहड़ा दीप सिद्धू सी उह पढ़े हुए इंसान लिखे हुए इंसान सी जिमें अज आक तलवार नाल कलमें दी भी गल चलदी आ अज मुंडा जिहड़ा कल अपने उत्थे सीगा IPL दीआं खेडां दे विच जो उहने साई आपदा लेंस सिस्टम दे उत्ते इक आवाज़ रखी IPL दे विच भी बंदी सिंह रिहा करो वह पढ़े हुए मुंडा जिहड़ा अपने नाल कल उत्थे सी देखिया भी साडा जिहड़ा सिस्टम सीगा चलो होया उहदे च की सी उहने कलम वरती ते कलम वरती दीप सिद्धू भी एक उह सी भी जिहड़े दसदे भी वकील भी सीगा अदाकार भी सीगा उहने साडी नौजवानी नूं पंजाब दी नूं वधिया मान ला भी एक जगाया हैगा बहुत वधिया उहनां दा जिन्ना कि रिहा योगदान उहनां बहुत ਵਧੀਆ ਰਿਹਾ ਉਹਨਾਂ ਦਾ ਅੱਛਾ ਭਾਈ IPL ਦੀ ਗੱਲ ਕੀਤੀ ਆ ਤੁਸੀਂ ਕਿ ਇੱਕ ਨੌਜਵਾਨ ਨੇ ਜਿਹੜਾ ਹਲੂਣਾ ਦਿੱਤਾ ਇੱਕ ਨੌਜਵਾਨ ਨੇ ਬੰਦੀ ਸਿੰਘਾਂ ਦੇ ਹੱਕ ਦੀ ਗੱਲ ਕੀਤੀ ਆ ਹਾਂਜੀ ਪਤਾ ਲੱਗਦਾ ਹੈ ਦਰਸ਼ਕਾਂ ਤੋਂ ਇੱਥੇ ਪਹੁੰਚੀ ਸੰਗਤ ਤੋਂ ਕਿ ਭਾਈ ਬੱਬੂ ਪੰਧੇਰ ਦਾ ਵੀ ਉਸ ਨੌਜਵਾਨ ਦੇ ਨਾਲ ਜਾਂ ਕੁਝ ਹੋਰ ਤਰੀਕੇ ਦੇ ਨਾਲ ਉਸ ਸੰਘਰਸ਼ ਦੇ ਵਿੱਚ ਉਸ ਪ੍ਰੋਟੈਸਟ ਦੇ ਵਿੱਚ ਜਿਹੜਾ ਯੋਗਦਾਨ ਸੀ ਕੀ ਸੀ ਹਾਂ ਭਾਈ ਜਦੋਂ ਇੱਥੋਂ ਮੋਰਚਾ ਤੁਰਿਆ ਅਸੀਂ ਤਾਂ ਜਾ ਰਹੇ ਸੀਗੇ ਆਪਾਂ ਇੱਧਰ ਨੂੰ ਦੂਜੇ ਨੂੰ IPL ਨੂੰ ਸਾਰੀ ਸੰਗਤੀ ਜਾ ਰਹੀ ਸੀ ਤਾਂ ਸਾਡੀ ਡਿਊਟੀ ਲੱਗੀ ਵੀ ਉਹਨਾਂ ਨੂੰ ਬੰਦਿਆਂ ਨੂੰ ਛੱਡ ਕੇ ਆਉਣਾ ਉੱਥੇ ਅੱਛਾ ਜਿਹੜੇ ਨੇ ਉਹ ਅੰਦਰ ਕਾਰਵਾਈ ਪਾਈ ਹਾਂ 4 ਬੰਦਿਆਂ ਨੂੰ ਛੱਡ ਕੇ ਆਉਣਾ ਤੇ ਉਹਨਾਂ ਕੋਲ ਜਿਹੜਾ ਕੋਈ ਪੇਪਰ ਸੀਗਾ ਤਾਂ ਅਸੀਂ ਫਿਰ ਜਿਹੇ ਜੀ ਸੇਵਾ ਇੱਥੇ ਲੱਗੀ ਅਸੀਂ ਗਏ ਛੱਡਣ ਜਦੋਂ ਛੱਡ ਕੇ ਉੱਥੋਂ ਆਉਂਦਿਆਂ ਨੂੰ ਕੇਰਾ ਲੰਘਿਆ ਕੇਰਾ ਜਦੋਂ ਇੱਧਰ ਜਾਮ ਸੀ ਦੁਬਾਰੇ ਗੱਡੀ ਗਈ ਉਦੋਂ ਆਪਣੇ ਬਿਰਕ ਸਾਹਿਬ SSP ਸਾਹਿਬ ਖੜੇ ਸੀਗੇ ਉਹਨਾਂ ਨੇ ਸਾਨੂੰ ਉਹਦੇ 'ਚ ਝੰਡਾ ਵੀ ਗੱਡੀ 'ਤੇ ਲੱਗਿਆ ਸੀ ਉਹਨਾਂ ਨੇ ਸਾਨੂੰ ਝੰਡਾ ਕਿਹੜਾ ਸੀ ਝੰਡਾ ਆਪਣਾ ਗੁਰੂ ਸਾਹਿਬ ਦਾ ਆਪਣਾ ਨਿਸ਼ਾਨ ਸਾਹਿਬ ਕੇਸਰੀ ਨਿਸ਼ਾਨ ਸਾਹਿਬ ਉਹਨਾਂ ਨੇ ਗੱਡੀ 8 ਫੇਸ ਦੇ ਵਿੱਚ ਲੈ ਕੇ ਥਾਣੇ 'ਚ ਅਤੇ ਸਾਨੂੰ ਚੱਲ 8-7 ਘੰਟੇ ਉਹਨਾਂ ਨੇ ਉੱਥੇ ਉਹਨਾਂ 'ਚ ਰੱਖਿਆ ਉਹਨਾਂ ਦੀ ਵੀ ਜ਼ਿੰਮੇਵਾਰੀ ਸੀ ਅਤੇ ਆਪਣੀ ਵੀ ਜਿਹੜੀ ਆਵਾਜ਼ ਆ ਉਹ ਵੱਡੇ ਪੱਧਰ ਦੇ ਉੱਤੇ ਦੇਖੋ ਕੋਈ ਖੁਦ ਨਹੀਂ ਸਾਡੇ ਲੋਕ ਨੇ IPL ਦੇ ਵਿੱਚ ਵੀ ਅਕਸਰ ਨੂੰ ਉਹ ਲੋਕ ਆ 1250 ਰੁਪਇਆ ਟਿਕਟ ਦਾ ਵੀ ਲੱਗਿਆ ਇੱਕ ਤੇ ਅਤੇ ਕਿੱਥੇ ਤੱਕ ਟਿਕਟਾਂ ਲੋਕ ਲੈ ਕੇ ਗਏ ਆ ਕਿੰਨੀਆਂ ਬਲੈਕ ਕਿੰਨਾ ਕੁਛ ਹੋ ਰਿਹਾ ਹੈਗਾ ਉਹਦੇ 'ਚ ਗੱਲ ਕੀ ਸੀ ਇੱਕ ਆਵਾਜ਼ ਰੱਖਣਾ ਸੀਗਾ ਵੀ ਬੰਦੀ ਸਿੰਘਾਂ ਦਾ ਵੀ ਇਨਸਾਫ ਦਿਓ ਹੋਰ ਨਹੀਂ ਸੀ ਉਹਦੇ ਵਿੱਚ ਅਤੇ ਐਵੇਂ ਕਹਦੀ ਪ੍ਰਸ਼ਾਸਨ ਦਾ ਵੀ ਕੱਲ੍ਹ ਬਹੁਤ ਵਧੀਆ ਰੋ ਰਿਹਾ ਮੈਂ ਉਹਨਾਂ ਦਾ ਧੰਨਵਾਦ ਹੀ SSP ਸਾਹਿਬ ਦਾ ਇੰਨਾ ਪਿਆਰ ਨਾਲ ਉਹਨਾਂ ਨੇ ਸਾਨੂੰ ਚਲੋ ਰੱਖਿਆ ਅਤੇ ਠੀਕ ਆ ਵੀ ਉਹਨਾਂ ਦੀ ਵੀ ਡਿਊਟੀ ਸੀ ਉਹਨਾਂ ਨੇ ਕੱਲ੍ਹ ਸਾਨੂੰ 8 ਘੰਟੇ ਫਿਰ ਆਪਦੀ ਗ੍ਰਿਫਤ ਦੇ ਵਿੱਚ ਰੱਖਿਆ ਅਤੇ ਗੱਡੀ ਫਿਰ ਭਾਈ ਮੋਰਚੇ ਨੇ ਸਹਿਯੋਗ ਦਿੱਤਾ ਗੱਡੀ ਛਡਾਉਣ ਨੂੰ ਜਾਂ ਤੁਹਾਨੂੰ ਛਡਾਉਣ ਨੂੰ ਕਿੱਦਾਂ ਭਾਈ ਸਾਨੂੰ ਛਡਾਉਣ ਨੂੰ ਆ ਗਏ ਸੀ ਫੋਨ ਸਾਡੇ ਬੰਦ ਫੜ ਲਏ ਸੀ ਉਹਦੀ ਨਾਲ ਦੀ ਨਾਲ ਹੀ ਜਦੋਂ ਤਾਂ ਨਾਲ ਦੀ ਨਾਲ ਹੀ ਫੋਨ ਫੜ ਲਏ ਚਾਬੀ ਫੜ ਦੀ ਕਿਹਨੂੰ ਕਹੀਏ ਕਿਹਨੂੰ ਆ ਜਿੱਥੇ ਲੈ ਜਾਂਦੇ ਵੀ ਬਹਾਲੋ ਉਸ ਤੋਂ ਬਾਅਦ ਫਿਰ ਮੋਰਚੇ ਨੂੰ ਹੌਲੀ ਹੌਲੀ ਆਪਦੇ ਨੇ ਬੰਦਿਆਂ ਦੀ ਪੜਤਾਲ ਹੋਈ ਵੀ ਪਤਾ ਹੀ ਲੱਗਦਾ ਵੀ ਫਲਾਣੇ ਬੰਦੇ ਹੈ ਨਹੀਂ ਫਿਰ ਪਤਾ ਲੱਗਿਆ ਨਹੀਂ ਸਹਿਯੋਗ ਸੀਗਾ ਵਕੀਲ ਸਾਹਿਬ ਵੀ ਕਹਿੰਦੇ ਗਏ ਆ ਅਤੇ ਆਪਣੇ ਰੁਪਿੰਦਰ ਅਰਗਿਆਂ ਦੇ ਫਿਰ ਮੁੰਡਾ ਉਹ ਆਪਣਾ ਹਰਦੀਪ ਵੀ ਰਾਤ ਲੈ ਕੇ ਆਉਂਦਾ ਮਾਨ ਸਤਿਕਾਰ ਨਾਲ ਫਿਰ ਅਸੀਂ ਸਾਰੇ ਆ ਕੇ ਸੀ ਮੀਂਹ ਪੈ ਰਿਹਾ ਸੀਗਾ ਫਿਰ ਅਸੀਂ ਜਿਹੜੇ ਸਿੰਘ ਸਾਹਿਬ ਸੀ ਗ੍ਰਿਫਤਾਰ ਸੀ 4
ਉਹ ਅਸੀਂ ਆ ਗਏ ਸੀਗੇ ਤੇਰੇ। ਅੱਛਾ ਬਾਈ ਦੀਪ ਬਾਈ ਦੀ ਗੱਲ ਕਰਦੇ ਆ, ਦੀਪ ਬਾਈ ਇੱਕ ਪੜਿਆ ਲਿਖਿਆ ਵਕੀਲ, ਤੁਸੀਂ ਵੀ ਕਿਹਾ ਅੱਜ ਦੇ ਸਮੇਂ ਦੇ ਵਿੱਚ ਦੀਪ ਬਾਈ ਦਾ ਸਤਿਕਾਰ ਆ, ਦੀਪ ਬਾਈ ਨੂੰ ਪਿਆਰ ਕਰਨ ਵਾਲੇ ਅੰਦਰ ਬੈਠੇ ਨੇ, ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨ ਬੈਠਾ ਜਿਉਂਦੇ ਜੀ ਸਮਝ ਪਾਏ ਦੀਪ ਨੂੰ। ਚੱਕਰ ਹੁਣ ਸੁਣ ਲਾ, ਇੱਥੇ ਹੀ ਪੈਂਦਾ ਆ ਕੇ ਗਰਾਰੀ ਇੱਥੇ ਹੀ ਅੜਦੀ ਆ। ਹੁਣ ਜਿਹੜਾ ਸਾਡੇ ਇਸ ਟਾਈਮ ਕੌਮ 'ਚ ਕੀ ਹੋਇਆ ਵਾ, ਆਪਾਂ ਕਹਿੰਦੇ ਸਰਕਾਰ ਮਾੜੀ ਆ, ਸਰਕਾਰ ਤਾਂ ਦੂਜੇ ਨੰਬਰ 'ਤੇ ਮੰਨਦਾ ਮੈਂ, ਚਾਹੇ ਉਹ ਗੌਰਮੈਂਟ ਪੰਜਾਬ ਦੀ ਆ ਅਤੇ ਚਾਹੇ ਹੈਗੀ ਆ ਗੌਰਮੈਂਟ ਸੈਂਟਰ ਦੀ। ਪਹਿਲਾਂ ਕੌਮ ਨੂੰ ਲੜਾਈ ਆਪਦਿਆਂ ਨਾਲ ਲੜਨੀ ਪੈ ਰਹੀ ਆ ਇਸ ਟਾਈਮ। ਮਤਲਬ ਇੱਕ ਤਾਂ ਕਹਿੰਦਾ ਸਰਬੱਤ ਖਾਲਸਾ ਸੱਦ ਲਓ, ਇੱਕ ਕਹਿੰਦਾ ਸੱਦਣਾ ਨਹੀਂ, ਜਿਹੜਾ ਕਹਿੰਦਾ ਭੱਜ ਗਿਆ ਉਹਨਾਂ ਦੀਆਂ ਗੱਡੀਆਂ ਰਿੰਬਾਂ 'ਤੇ ਆਈ ਜਾਂਦੀਆਂ। ਕੌਣ ਬੰਦੇ ਇੱਥੇ ਹੁਣ ਆਪਾਂ ਗੱਡੀਆਂ ਵੀਡੀਓ ਦੇ ਵਿੱਚ ਦੇਖਦੇ ਹਾਂ ਬਿਨਾਂ ਰਿੰਬਾਂ ਤੋਂ ਤੁਰੀਆਂ ਫਿਰਦੀਆਂ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਉਹ ਰਿੰਬਾਂ ਵਾਲਿਆਂ ਦੇ ਪਿੱਛੇ ਲੱਗ ਗਏ ਕ ਇਹਨਾਂ ਦੇ ਪਿੱਛੇ ਇੱਧਰ ਲੱਗ ਗਏ। ਦੂਜਾ ਕਹਿੰਦਾ ਇਹ ਗਦਾਰ ਆ ਵਿੱਚੋਂ, ਦੂਜਾ ਕਹਿੰਦਾ ਸਰਦਾਰ ਆ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਬਾਈ ਲੋਕ ਲੜਨ ਨੂੰ ਤਿਆਰ ਆ, ਜਿਹੜੇ ਘਰੇਲੂ ਲੋਕ ਆ, ਕਿਰਤੀ ਲੋਕ ਆ ਸਾਡੇ ਵਰਗੇ, ਅਸੀਂ ਕਿਰਤ ਕਰਕੇ ਖਾਣ ਵਾਲੇ ਹਾਂ, ਅਸੀਂ ਆਪਦੀ ਫਸਲ ਵਾਹੁੰਦੇ ਹਾਂ, ਬੀਜਦੇ ਹਾਂ, ਕੰਮ ਕਰਦੇ ਹਾਂ, ਚਾਹੇ ਵਪਾਰ ਕਰਦੇ ਹਾਂ, ਅਸੀਂ ਕੋਈ ਅੱਤਵਾਦੀ ਉਹ ਨਹੀਂ, ਸਾਡਾ ਰਿਕਾਰਡ ਇਹ ਆ ਵੀ ਅਸੀਂ ਆਪਦੀ ਕਿਰਤ ਕਰਨੀ ਆ, ਅਸੀਂ ਲੜਨ ਨੂੰ ਤਿਆਰ ਹਾਂ। ਪਰ ਲੀਡਰ ਹੀਣ ਆ ਬਾਈ, ਲੀਡਰਹੀਣ ਇਸ ਟਾਈਮ। ਮੈਨੂੰ ਇੱਕ ਗੱਲ ਦੱਸੋ ਕਿਹਦੇ ਪਿੱਛੇ ਲੱਗ ਜਾਈਏ ਅਸੀਂ ਤਾਂ, ਪਰ ਆ ਬਾਪੂ ਜੀ ਆ ਗੁਰਚਰਨ ਸਿੰਘ, ਇਹਨਾਂ ਖਾਤਰ ਖੜ੍ਹੇ ਹਾਂ ਅਤੇ ਖੜ੍ਹੇ ਰਹਾਂਗੇ, ਅਤੇ ਪਰ ਮੈਂ ਹਾਲਾਤ ਸਾਰੇ ਹੀ ਦੇਖਦਾਂਗਾ। ਇਸ ਟਾਈਮ ਸਰਕਾਰ ਨੂੰ ਆਪਾਂ ਕਹਿੰਦੇ ਹਾਂ, ਸਰਕਾਰ ਤੋਂ ਪਹਿਲਾਂ ਕੌਮ ਇੱਕ ਆਪਦਿਆਂ ਨਾਲ ਲੜਾਈ ਲੜੀ ਜਾਂਦੀ ਆ, ਉਹ ਸਾਨੂੰ ਬੜਾ ਪ੍ਰੋਬਲਮ ਆਈ ਜਾਂਦੀ ਹੈ ਇਸ ਗੱਲ ਦੀ। ਕਾਰਨ ਕੀ ਆ, ਤੁਸੀਂ ਵੱਡੀ ਗੱਲ ਕਹੀ ਕਿ ਲੀਡਰਹੀਣ, ਲੀਡਰਹੀਣ ਹੋਣ ਦਾ ਕਾਰਨ ਕੀ, ਲੀਡਰ ਦੀ ਸਮਝ ਨਹੀਂ ਜਾਂ ਕੌਮ ਦੇ ਵਿੱਚ ਲੀਡਰ ਦੀ ਕਦਰ ਨਹੀਂ? ਬਾਈ ਗੱਲ ਨਹੀਂ ਤੁਸੀਂ ਸਮਝਦੇ, ਇੱਕ ਆਪਾਂ ਇਹ ਚੀਜ਼ ਸਮਝ ਗਏ ਅੱਜ ਵੀ ਆਪਾਂ ਨੂੰ ਮੂਹਰੇ ਇੱਕ ਗੱਲ ਦਿਸੀ ਜਾਂਦੀ ਆ ਵੀ ਆਪਣੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਉਹ ਖਤਮ ਆ। ਮੈਂ ਅੱਜ ਪੈਸਾ ਜੋੜ ਕੇ ਕਰੂੰਗਾ ਕੀ, ਕੋਠੀਆਂ ਮਹਿਲ ਮਾਰ ਕੇ ਕਰੂੰਗਾ ਕੀ? ਦੀਪ ਸਿੱਧੂ ਦੀ ਗੱਲ ਅੱਜ ਜਨਮ ਦਿਨ ਦੀ, ਵੀਰ ਦੀ 2 ਅਪ੍ਰੈਲ ਦੀ, ਠੀਕ ਆ, ਆਪਾਂ ਸੌਰੀ ਭੁੱਲ ਗਏ, ਵਧਾਈਆਂ ਜਨਮ, ਹੁਣ ਕਾਹਦਾ ਵਿਚਾਰਾ ਜਦੋਂ ਉਹ ਹੋਈ ਆ, ਚਲੋ ਕੋਈ ਗੱਲ ਨਹੀਂ। ਹੁਣ ਮੈਂ ਗੱਲ ਕਰਦਾ ਤੇਰੇ ਨਾਲ, ਆਪਾਂ ਕਿੱਥੋਂ ਗੱਲ ਕਰਦੇ ਸੀ, ਆਹ ਵੀ ਲੀਡਰਹੀਣ ਲੀਡਰਹੀਣ। ਹੁਣ ਮੈਂ ਤੁਹਾਨੂੰ ਦੱਸਦਾ ਬਾਈ, ਦੀਪ ਸਿੱਧੂ ਨੇੜੇ, ਦੀਪ ਸਿੱਧੂ ਨੇ ਕੀ ਕਿਹਾ ਸੀ, ਇੱਕ ਸਾਨੂੰ ਸੇਧ ਦਿੱਤੀ ਸੀ ਨਾ, ਮੈਨੂੰ ਇੱਕ ਗੱਲ ਦੱਸੋ ਤੁਸੀਂ ਲੀਡਰਹੀਣ ਦੀ, ਜਿਵੇਂ ਮੈਂ ਗੱਲ ਅੱਜ ਮੈਂ ਤੁਹਾਡੇ ਨਾਲ ਕਰਦਾ, ਅੱਜ ਕਿੰਨੇ ਧੜੇ ਬਣ ਗਏ ਕੌਮ ਦੇ ਵਿੱਚ, ਕਿਹਦੀ ਮੰਨੀਏ? ਮੈਨੂੰ ਇੱਕ ਗੱਲ ਐਂ ਤਾਂ ਪਤਾ ਤਾਂ ਲੱਗੇ ਯਾਰ, ਸਾਨੂੰ ਤਾਂ ਹਜੇ ਤੱਕ ਆਈ ਨਹੀਂ ਪਤਾ ਲੱਗਿਆ ਗਦਾਰ ਵਿੱਚ ਕੌਣ ਸਾਡੇ ਕੌਣ ਆ, ਬਗਾਨੇ ਕੌਣ ਆਗੇ। ਗੱਲ ਸੁਣ ਲਾ ਮੇਰੀ ਯਾਰ, ਇਸ ਤਰ੍ਹਾਂ ਹੀ ਨਹੀਂ ਹਜੇ ਤਾਂ ਵਿੱਚ ਪਤਾ ਲੱਗ ਰਿਹਾ, ਲੋਕ ਲੜਨ ਨੂੰ ਤਿਆਰ ਆ, ਕਿਰਤੀ ਲੋਕ। ਦੂਜੀ ਗੱਲ, ਹੁਣ ਤੁਸੀਂ ਕਹਿੰਦੇ ਵੀ ਉਹ ਕਾਹਤੋਂ ਕਰਦੇ ਆ ਵੀ ਇਹ ਗਦਾਰੀਆਂ ਕਿਉਂ ਜਾਂ ਸਿਸਟਮ ਕਿਉਂ ਆ, ਇੱਕ ਗੱਲ ਦਾ ਮੈਂ ਤੁਹਾਨੂੰ ਦੱਸਦਾ, ਜਦੋਂ ਆਪਾਂ ਨੂੰ ਇੱਕ ਗੱਲ ਦਾ ਪਤਾ ਵੀ ਆਪਣੀਆਂ ਆਉਣ ਵਾਲੀਆਂ ਨਸਲਾਂ ਖਤਮ ਆ ਯਾਰ, ਗੱਲ ਨਿਬੜੀ ਵੀ ਤੁਹਾਡੇ 'ਤੇ ਜਾਲ ਪੈ ਰਿਹਾ। ਜਿਹੜਾ ਪੰਜਾਬ ਆ, ਮੈਂ ਇੱਥੋਂ ਦੇ ਹਿੰਦੂਆਂ ਨੂੰ ਵੀ ਕਹਿਣਾ, ਮੈਂ ਇੱਥੋਂ ਦੇ ਮੁਸਲਮਾਨਾਂ ਨੂੰ ਵੀ ਕਹਿਣਾ, ਵੀਰੇ ਜੇ ਇੱਥੋਂ ਦਾ ਪਾਣੀ ਜਾਊਗਾ ਇੱਥੋਂ ਦੇ ਹਿੰਦੂ ਵੀ ਮਰਨਗੇ, ਇੱਥੋਂ ਦਾ ਬਾਈ ਗੱਲ ਸੁਣ ਲਾ ਮੇਰੀ ਵਾਤਾਵਰਨ ਖਰਾਬ ਹੋਊ, ਹਿੰਦੂਆਂ ਦਾ ਵੀ ਹੋਊ, ਇੱਥੇ ਕੈਂਸਰ ਆਊ, ਆਪਣਾ ਵੀ ਆਊ, ਸਭ ਦਾ ਹੀ ਇਹ ਬਰਾਬਰ ਹੋਣਾਗਾ ਜਿਹੜਾ ਇੱਥੇ ਅਸਰ ਹੋਣਾਗਾ ਆਉਣ ਵਾਲੇ ਸਮੇਂ ਦੇ ਵਿੱਚ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਪੰਜਾਬ ਕਿੱਥੇ ਖੜਾ ਗਾ? ਅੱਜ ਚਿੱਟਾ ਲਾਉਣ ਵਾਲੇ ਨੂੰ ਹੋਰ ਨੂੰ ਛੱਡਿਆ ਜਾਂਦਾ ਅਤੇ ਕੁਛ ਨਹੀਂ ਕਿਹਾ ਜਾਂਦਾ, ਅੰਮ੍ਰਿਤ ਛਕਣ ਵਾਲੇ ਦੇ, ਸੁਕਾਉਣ ਵਾਲੇ ਦੇ ਪਰਚਾ ਪੈਂਦਾ, ਅਤੇ ਹੁਣ ਕੌਣ ਆ ਲੀਡਰਹੀਣ? ਮੈਂ ਲੀਡਰਹੀਣ ਹੀ ਹਾਂ ਹੁਣ ਇਸ ਟਾਈਮ। ਅੰਮ੍ਰਿਤਪਾਲ ਨੂੰ ਅੱਧੇ ਤਾਂ ਚੰਗਾ ਕਹੀ ਜਾਂਦੇ ਆ ਬਾਈ, ਕੁਛ ਮਾੜਾ ਕਹੀ ਜਾਂਦੇ ਆ। ਮੈਨੂੰ ਇੱਕ ਗੱਲ ਦੱਸ ਯਾਰ ਵੀ, ਠੀਕ ਆ ਯਾਰ ਕਈ ਸਮੇਂ ਹੁੰਦੇ ਆ, ਤੁਸੀਂ ਜੇ ਚੰਗਾ ਨਹੀਂ ਕਿਸੇ ਦਾ ਕਰ ਸਕਦੇ, ਮਾੜਾ ਤਾਂ ਨਾ ਕਰੋ ਨਾ ਯਾਰ। ਸਵਾਲ ਕਰਨ ਵਾਲਾ ਤਾਂ ਬੱਬੂ ਬਾਈ, ਫਿਰ ਇਹ ਵੀ ਕਹਿੰਦੇ ਨੇ, ਤੁਸੀਂ ਕਹਿੰਦੇ ਹੋ ਕਿ ਕੁਛ ਚੰਗਾ ਕਹਿੰਦੇ ਨੇ ਕੁਛ ਮਾੜਾ ਕਹਿੰਦੇ ਨੇ, ਕਹਿੰਦੇ ਕਿ ਜੇਕਰ ਇੰਨਾ ਹੀ ਚੰਗਾ ਸੀ ਅੰਮ੍ਰਿਤਪਾਲ ਸਿੰਘ ਤਾਂ ਫਿਰ ਭੱਜਿਆ ਕਿਉਂ? ਗ੍ਰਿਫਤਾਰੀ ਦੇ ਦਿੰਦਾ, ਆਪਣੇ ਸਾਥੀਆਂ ਦਾ ਸਾਥ ਛੱਡ ਕੇ ਕਿਉਂ ਭੱਜਿਆ ਬਾਈ? ਕੌਣ ਕਹਿੰਦੇ ਆ ਜਿਨ੍ਹਾਂ ਦੀਆਂ ਬਿਨਾਂ ਟਾਇਰਾਂ ਤੋਂ ਗੱਡੀਆਂ ਜਾਂਦੀਆਂ ਉਹ ਕਹਿੰਦੇ ਆ ਉਹ ਆਪ ਕਿਉਂ ਨਹੀਂ ਖੜੇ? ਮੈਂ ਪਹਿਲਾਂ ਹੀ ਮੈਂ ਗੱਲ ਸੁਣ ਮੇਰੀ, ਹੁਣ ਕਹਿੰਦੇ ਅੰਮ੍ਰਿਤਪਾਲ ਦੀ ਆਪਾਂ ਗੱਲ ਕਰ ਲਈਏ, ਅੰਮ੍ਰਿਤਪਾਲ ਕਹਿੰਦੇ ਲੋਕਾਂ ਦੇ ਮੁੰਡੇ ਮਰਵਾ ਦੂਗਾ, ਪਹਿਲਾਂ ਉਹਨੇ ਆਪਦਾ ਚਾਚਾ ਵੀ ਫਸਾ ਲਿਆ, ਭਾਈ ਵੀ ਫਸਾ ਲਿਆ, ਪਰਿਵਾਰ ਦੇ ਉੱਤੇ ਗਾਜ ਡਿੱਡੀ ਵੀ, ਉਹ ਕਿਹੜਾ ਬਚ ਗਿਆ? ਗੱਲ ਯਾਰ ਸੋਚਣੀ ਪਊ ਯਾਰ ਸਾਨੂੰ ਥੋੜ੍ਹੀ ਜਿਹੀ, ਵੀ ਉਹ ਬਚ ਗਿਆ, ਉਹਦਾ ਚਾਚਾ ਅੰਦਰ, ਉਹਦਾ ਭਰਾ ਅੰਦਰ, ਉਹ ਆਪ ਇਹਨਾਂ ਦੇ ਹਿਸਾਬ ਨਾਲ ਵੀ ਬਾਹਰ ਆ, ਠੀਕ ਆ, ਛੱਡਣਾ ਤਾਂ ਹੈ ਨਹੀਂ, ਫੜਨਾ ਬੜਾ ਸਿਸਟਮ ਆ, ਕਿਉਂਕਿ ਸਿਸਟਮ ਚੱਲ ਪਿਆ ਵਿੱਚ। ਹੁਣ ਮੈਂ ਇੱਕ ਗੱਲ ਦੱਸਦਾ, ਐਡੀ ਗੱਲ ਗਈ ਕਿਉਂ? ਭੜਕਾਉਣ ਵਾਲੇ ਅੱਜ ਦੂਜੇ ਪਾਸੇ ਹੋ ਗਏ। ਹੁਣ ਮੈਂ ਤੁਹਾਨੂੰ ਦੱਸ ਦਿੰਦਾ, BJP ਜਮਾ ਸਰੇਆਮ ਮੁੱਕਰ ਗਈ, ਉਹ ਤਾਂ ਕਹਿੰਦੇ ਅਸੀਂ ਤਾਂ ਸਿੱਖਾਂ ਦਾ ਸਤਿਕਾਰ ਹੀ ਬਹੁਤ ਕਰਦੇ ਹਾਂਗੇ, ਉਹ ਤਾਂ ਆਪਣੇ ਅਮਿਤ ਸ਼ਾਹ ਜੀ ਨੇ ਵੀ ਇਹ ਗੱਲ ਕਹੀ ਹੈ ਵੀ ਸਿੱਖਾਂ ਦਾ ਤਾਂ ਬਹੁਤ ਵੱਡਾ ਯੋਗਦਾਨ ਆ, ਉਹ ਤਾਂ ਕਹਿੰਦੇ ਅਸੀਂ ਤਾਂ ਕੰਪਨੀਆਂ ਦਿੱਤੀਆਂ ਸੀ, ਇਹਨਾਂ ਨੇ ਕਰਨਾ ਸੀ ਜਿਹੜਾ ਕੁਛ ਕਰਨਾ ਸੀਗਾ, ਅਤੇ ਜਦੋਂ ਉਹ ਅੰਮ੍ਰਿਤਪਾਲ ਇਹ ਗੱਲ ਕਹੀ ਜਾਂਦਾ ਵੀ ਮੈਂ ਗ੍ਰਿਫਤਾਰੀ ਦੇਣ ਨੂੰ ਤਿਆਰ ਹਾਂ, ਉਹਦੇ ਘਰੇ ਜਾਂਦੇ ਉਹ ਕਿੰਨਾ ਕੁ ਬੰਦਿਆਂ ਨੂੰ ਲੈ ਕੇ ਸੌਂਦਾ ਸੀ, 150 ਪੁਲਿਸ ਵਾਲਾ ਜਾਂਦਾ ਉਹਨੂੰ ਜਾ ਕੇ ਵੀ ਸਿੰਘ ਸਾਹਿਬ ਬੈਠੋ ਗੱਡੀ ਦੇ ਵਿੱਚ? ਨਹੀਂ ਬਾਈ, ਤੁਸੀਂ ਕਹਿੰਦੇ ਹੋ ਕਿ ਸਿੰਘ ਸਾਹਿਬ ਬੈਠੋ ਗੱਡੀ ਦੇ ਵਿੱਚ, ਪਰ ਮੁੱਖ ਮੰਤਰੀ ਪੰਜਾਬ ਤਾਂ ਕਹਿੰਦੇ ਨੇ ਜਾਂ ਉਹਨਾਂ
ਉਹਨਾਂ ਦੇ ਹੋਰ ਨੁਮਾਇੰਦੇ ਕਹਿੰਦੇ ਨੇ ਕਹਿੰਦੇ ਜੀ ਪੰਜਾਬੀ ਤਾਂ ਖੋਸ਼ੇ ਬਹੁਤ ਨੇ ਕਹਿੰਦੇ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਕਲਮ ਦੀ ਲੋੜ ਆ ਹਥਿਆਰਾਂ ਦੀ ਥੋੜਾ ਲੋੜ ਆ ਕਹਿੰਦੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰੂਗਾ ਉਹਨੂੰ ਥੋੜੀ ਛੱਡਾਂਗੇ ਅਸੀਂ ਫਿਰ ਇੱਕ ਤੈਨੂੰ ਮੈਂ ਦੱਸ ਦਿੰਨਾ ਤੂੰ ਪਿਛਲੇ ਸਾਰਿਆਂ ਦਾ ਇਹਨਾਂ ਦਾ ਚੱਕ ਲੈ ਸਿਸਟਮ ਆ ਹੁਣ ਅੱਜ ਰਾਜਾ ਬੜਿੰਗ ਜੀ ਵਰਗੇ ਪੱਗਾਂ ਦੇ ਵਿੱਚ ਸਿਰ ਪਸਾਈ ਫਿਰਦੇ ਆ ਤੇ ਫਿਰ ਇਸ ਚੀਜ਼ ਦੇ ਵਿੱਚ ਆਉਂਦੇ ਕਿਉਂ ਆ ਨਾਲੇ ਤਾਂ ਉਹਨਾਂ ਸਰਦਾਰਾਂ ਨੇ ਉਹਨਾਂ 'ਤੇ ਵੋਟ ਲੈਣੀ ਆ ਉਹਨਾਂ 'ਤੇ ਫੰਡ ਲੈਣੇ ਆ ਆਮ ਆਦਮੀ ਕਿੱਥੋਂ ਆਈ ਆ ਸਿੱਖ ਐਨ ਆਰ ਆਈ ਵੀਰਾਂ ਨੇ ਖੜੀ ਕੀਤੀ ਆ ਅੱਜ ਚਾਹੇ ਮੇਰੀ ਗੱਲ ਦਾ ਗੁੱਸਾ ਕਰਨ ਕੰਡੇ ਤਾਂ ਇਹਨਾਂ 'ਤੇ ਬੀਜੇ ਗਏ ਬੀਜੇ ਵੀ ਆਪਦਿਆਂ ਖਾਤਰ ਗਏ ਕੰਡੇ ਤਾਂ ਸਾਡੇ ਵਾਲਿਆਂ 'ਤੇ ਬੀਜੇ ਗਏ ਆ ਨਾ ਜੇ ਆਪਾਂ ਆਪਦੇ ਆਪ ਨੂੰ ਪਹਿਚਾਣਗੇ ਫੰਡ ਵੀ ਦਿੱਤਾ ਵੋਟ ਵੀ ਦਿੱਤੀ ਅਤੇ ਅੱਜ ਦੇਖ ਲਓ ਕੀ ਹੋ ਰਿਹਾ ਬਾਈ ਕੀ ਹਥਿਆਰ ਕੀ ਉਹ ਆ ਮੈਨੂੰ ਇੱਕ ਗੱਲ ਦਾ ਇੱਕ ਕੀ ਬੋਲ ਐਂਡਾ ਹੁਣ ਮੈਨੂੰ ਇੱਕ ਗੱਲ ਦੱਸ ਵੀ ਪੰਜਾਬ ਦੇ ਵਿੱਚ ਕੀ ਕੋਈ ਕਾਤਲ ਆ ਤੁਸੀਂ ਮੀਡੀਆ ਵਾਲੇ ਹੋ ਸਾਰੇ ਕਿਤੇ ਜਾਂਦੇ ਹੋ ਕਿਤੇ ਕੋਈ ਬੋਲ ਐਂਡ ਕੋਈ ਹੋਇਆ ਕਿਤੇ ਹੁਣ ਮੈਂ ਤੁਹਾਨੂੰ ਦੱਸ ਦੇਣਾ ਸਿੱਖ ਦਾ ਕਿਰਦਾਰ ਕੀ ਆ ਸੀ ਕਿਸੇ ਅੱਜ ਪਰਿਵਾਰ 'ਚ ਗਏ ਗੁਪਤ ਗੱਲ ਮੈਂ ਚਲੋ ਕਰਨੀ ਨਹੀਂ ਸੀ ਕਿਸੇ ਪਰਿਵਾਰ ਦਾ ਰਾਜੀਨਾਮਾ ਕਰਾ ਕੇ ਵੱਡਾ ਪਰਿਵਾਰ ਸੀ ਇੱਕ ਮਿੰਟ 'ਚ ਉਹਨਾਂ ਦਾ ਐਂ ਫੈਸਲਾ ਬਹਾ ਕੇ ਉਹੀ ਪਰਿਵਾਰ ਨੂੰ ਬਗੇ ਉਹ ਕਹਿੰਦੇ ਯਾਰ ਆਹ ਠੀਕ ਆ ਜੇ ਕੁਛ ਜੇ ਬਾਣਿਆਂ ਦੇ ਵਿੱਚ ਇਹਨਾਂ ਨੇ ਸੜਤੇ ਕੁਛ ਗੱਲ ਸੁਣ ਮੇਰੀ ਹੁਣ ਉਹਨਾਂ ਦਾ ਹੱਲ ਕੀ ਕਰਗੇ ਬਾਈ ਗੱਲ ਨਹੀਂ ਤੂੰ ਸਮਝਦਾ ਬਾਣਾ ਪਾਤਾ ਹੁਣ ਅੰਦਰੋਂ ਬੰਦਾ ਕੀ ਹੈਗਾ ਉਹਦਾ ਹੁਣ ਕੀ ਕਰਗੇ ਠੀਕ ਹੈ ਨਾ ਗੱਲ ਇਹ ਆ ਜਿਹੜਾ ਅਸਲੀ ਸਿੱਖ ਆ ਅਸਲੀ ਉਸ ਗੁਰੂ ਸਾਹਿਬ ਦਾ ਉਹ ਤਾਂ ਕਿਸੇ ਦਾ ਬੁਰਾ ਨਹੀਂ ਨਾ ਚਾਹੁੰਦਾ ਉਹ ਤਾਂ ਕਿਸੇ ਦਾ ਬੁਰਾ ਨਹੀਂ ਨਾ ਚਾਹ ਰਿਹਾ ਪਰ ਬਾਈ ਤੁਸੀਂ ਨਾ ਇੱਕ ਗੱਲ ਕਹੀ ਸੀ ਕਿ ਜਾਲ ਆਪਣੇ ਪਰ ਬੁਣਿਆ ਜਾ ਰਿਹਾ ਕੰਡੇ ਬੀਜੇ ਜਾ ਚੁੱਕੇ ਨੇ ਬਾਈ ਬਚਣਾ ਤਾਂ ਫਿਰ ਹੈ ਹੀ ਯਾਰ ਬਚਣ ਦਾ ਤਰੀਕਾ ਕੀ ਆ ਫਿਰ ਬਦਲਾਵ ਲਿਆਂਦਾ ਸੀ 92 ਵਿਧਾਇਕ ਦਿੱਤੇ ਸੀ ਆਪਾਂ ਤਾਂ ਤੁਸੀਂ ਕਹਿ ਰਹੇ ਹੋ ਫੇਰ ਨਹੀਂ ਬਚ ਰਹੇ ਬਚਾਂਗੇ ਕਿਵੇਂ ਬਾਈ ਬਚਾਂਗੇ ਕੀ ਸਾਨੂੰ ਥੋੜਾ ਜਿਹਾ ਸੋਚਣਾ ਸਹਿਣ ਜਾਂ ਪੜਨਾ ਚਾਹੀਦਾ ਗੱਲ ਕੀ ਆ ਅਸੀਂ ਸਾਥੋਂ ਹੀ ਮੈਂ ਪਹਿਲਾਂ ਵੀ ਗੱਲ ਕੀਤੀ ਆ ਵਿਰੋਧੀ ਧਿਰ ਪੜ੍ਹਨ ਦਾ ਕੀ ਅਤੇ ਜਾਂ ਗਿਆਨ ਦਾ ਕੀ ਆ ਜੇ ਅਸੀਂ ਸਿਰ ਜੋੜ ਕੇ ਬੈਠਾਂਗੇ ਗੁਰਬਾਣੀ ਦੇ ਨੇੜੇ ਬੈਠਾਂਗੇ ਵਿਚਾਰਾਂ ਦੇ ਉੱਤੇ ਆਵਾਂਗੇ ਜਾਂ ਬੰਦਿਆਂ ਦੇ ਜਿਹੜੇ ਆਉਣਗੇ ਸੁਣਾਂਗੇ ਉਹਨਾਂ ਦੀ ਗੱਲ ਸਾਨੂੰ ਯਾਰ ਮਾੜੀ ਜੀ ਤਾਂ ਆਪਦਾ ਵੀ ਧਿਆਨ ਇਸ ਗੱਲ ਦਾ ਸੋਚਣਾ ਪੈਣਾ ਨਾ ਸਾਨੂੰ ਵੀ ਵਿਰੋਧੀ ਧਿਰ ਹੁੰਦੀ ਮੈਂ ਤੁਹਾਨੂੰ ਦੱਸਦਾ 92 ਸੀਟਾਂ ਬਣਾਤੀਆਂ ਇਹਨਾਂ ਦੀਆਂ ਮੈਂ ਕਹਿੰਦਾ ਹੁੰਦਾ ਸੀ ਸਰਕਾਰ ਭਾਵੇਂ ਇਹਨਾਂ ਦੀ ਬਣਾ ਲਿਓ 69 'ਤੇ ਬਣਦੀ ਆ 60 'ਤੇ 62 'ਤੇ 63 'ਤੇ 65 'ਤੇ ਬਣਾ ਲਿਓ ਚੱਕ ਕੇ 92 ਦੇ ਦਿੱਤੀਆਂ ਚਾਹੇ 30 ਵਿਆਜ 'ਤੇ ਦੇ ਦੇਣ ਤਾਂ ਵੀ ਹਜੇ ਸਰਕਾਰ ਚੱਲੀ ਜਾਊ ਇੰਨੇ ਕਮਲੇ ਵੀ ਨਾ ਹੋਵੋ ਸੋਨੇ ਹੀ ਕਹਿਤਾ ਵੀ ਤੁਸੀਂ ਅਕਾਲੀ ਆਦਿ ਜਾਂ ਬਾਦਲ ਖਤਮ ਕਰਤਾ ਕੈਪਟਨ ਨਾ ਕੈਪਟਨ ਦੀ ਰੇਹੜੀ ਲੱਗੀ ਵੀ ਆ ਨਾ ਬਾਦਲ ਦੀ ਲੱਗੀ ਵੀ ਆ ਰੇਹੜੀ ਤਾਂ ਸਾਡੀ ਲੱਗੀ ਪਈ ਆ ਪਰ ਬਾਈ ਤੁਸੀਂ ਕਹਿ ਰਹੇ ਹੋ 92 ਦੇ ਤੇ 92 ਦਾ ਪੂਰੇ ਕੰਫੀਡੈਂਟ ਨੇ ਕਹਿੰਦੇ ਆ ਗਈ ਜਲੰਧਰ ਦੀ ਜਿਮਨੀ ਚੋਣ ਦੇਖਿਓ ਸੀ ਕਹਿੰਦੇ ਬਣਦਾ ਗਈ ਮੇਰੀ ਦੀਪ ਸਿੱਧੂ ਨੇ ਕਿਹਾ ਸੀ ਕਹਿੰਦਾ ਜਿਹੜੀਆਂ ਕੋਠੀਆਂ ਕਾਠੀਆਂ 'ਚ ਕਹਿੰਦਾ ਲੱਗੇ ਵੇ ਹੋ ਨਾ ਘਰਾਂ ਘੁਰਾਂ ਨੂੰ ਬਣਾਉਣ ਵੀ ਉਹਨਾਂ ਜਾਇਜਾਦ ਬਣਾ ਲਿਆ ਕਿੱਲਾ ਸਰੀਕੇ ਤੋਂ ਲੈ ਲਿਆ ਫਲਾਨਾ ਲੈ ਲਗੇ ਇਹ ਤਾਂ ਤੁਹਾਡਾ ਘੰਟੇ 'ਚ ਲੈ ਜਾਣਗੇ ਹਜੇ ਵੀ ਇੱਕ ਹੋ ਕੇ ਲੜ ਲਓ ਜੇ ਤਾਂ ਲੜ ਸਕਦੇ ਹੋ ਸਹੀ ਪੜ੍ਹ ਲਓ ਗਿਆਨ ਲੈ ਲਓ ਸਿਰ ਜੋੜ ਕੇ ਬਹਿ ਜਾਓ ਜੇ ਤੁਸੀਂ ਕਹੋ ਵੀ ਜਾਇਜਾਦਾਂ ਕੋਠੀਆਂ 2 ਘੰਟਿਆਂ ਦੇ ਵਿੱਚ ਜਲੰਧਰ ਵਾਲੇ ਖਤਮ ਕਰਤੇ ਬਿਨਾਂ 7 ਤੋਂ ਕਰਤੇ 2 ਘੰਟਿਆਂ 'ਚ ਕਿਸੇ ਨੇ 10 ਸਾਲ 'ਚ ਘਰ ਬਣਾਇਆ ਸੀ ਕਿਸੇ ਨੇ 20 ਸਾਲ 'ਚ ਬਣਾਇਆ ਸੀਗਾ ਮਜ਼ਦੂਰੀਆਂ ਕਰਕੇ ਤੇ ਕਿਹੜੀਆਂ ਗੱਲਾਂ ਕਰਦਾ ਖਤਮ ਇੰਨੇ ਟਾਈਮ 'ਚ ਸਿਰ ਜੋੜ ਅੱਜ ਗੱਲ ਸੁਣ ਮੇਰੀ ਆਲਾ ਕਹਿੰਦਾ ਮੋਰਚੇ 'ਚ ਮੈਂ ਕਹਿੰਦਾ ਬਾਪੂ ਜੀ ਦੇ ਪਿੱਛੇ ਲਾ ਕੇ ਇੱਥੇ ਬੈਠੋ ਮੋਰਚੇ 'ਚ ਮੈਂ ਕੀ ਵਿਚਾਲੂ ਜਾ ਕੇ ਦੋ ਕੁਇੰਟਲ ਸਰੋਂ ਵਿਚਾਲੂਗਾ ਪਹਿਲੀ ਗੱਲ ਤਾਂ ਬਚੀ ਨਹੀਂ ਗੜਿਆਂ ਨੇ ਮਾਰਤੀ ਮੇਰਾ ਜਾ ਕੇ ਖੇਤ ਦੇਖ ਤੇਰਾ ਜੀ ਨਹੀਂ ਲੱਗਣਾ 70 ਮਣ ਕਣਕ ਨਿਕਲਣੀ ਸੀ ਕਿੱਲੇ ਦੀ ਵੱਧ ਤੋਂ ਵੱਧ ਮੈਂ ਭੱਜ ਕੇ ਕੀ ਵਿਚਾਲੂਗਾ 4 ਮਣ ਦਾਣੇ ਜੇ ਛੇਤੀ ਭੱਜ ਲੂੰ ਉਹ 4 ਮਣ ਦਾਣਿਆਂ ਤੋਂ ਪਹਿਲਾਂ ਸਾਨੂੰ ਅੱਜ ਕੁਛ ਵਿਚਾਰਨੇ ਪੈਣੇ ਆ ਸਾਨੂੰ ਕੀ ਕੀਤਾ 100 ਮਣ ਝੋਨਾ ਕੱਢਦਿਆਂ ਸਾਡੇ ਪੱਲੇ ਕੀ ਪਿਆ ਜਦੋਂ ਤਾਂ 30-35 ਮਣ ਦਾਣੇ ਨਿਕਲਦੇ ਸੀ ਉਦੋਂ ਤਾਂ ਪਿਓ ਵਰਗੇ ਸਾਡੇ ਜ਼ਮੀਨਾਂ ਬਣਾ ਗਏ ਹੁਣ ਸਾਡੇ ਕੋਲ 10-10 ਲੱਖ ਦੀ ਫਸਲ ਅਸੀਂ ਵੇਚੀ ਤੁਰੇ ਜਾਂਦੇ ਹਾਂ ਯਾਰ ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ ਅਸੀਂ ਇਹੋ ਜਿਹੀ ਕਮਾਈ ਤੋਂ ਕਰਾਉਣਾ ਕੀ ਆ ਅਤੇ ਬਾਈ ਹੁਣ ਫਿਰ ਤੁਸੀਂ ਸਵਾਲ ਤਾਂ ਖੜੇ ਕਰ ਰਹੇ ਹੋ ਨਾ ਪੰਜਾਬ ਦੇ ਲੋਕਾਂ ਨੂੰ ਕਦੇ ਸੁੱਖ ਦਾ ਸਾਹ ਆਊਗਾ ਕੋਈ ਪੰਜਾਬ ਪੱਖੀ ਧਿਰ ਦਿਖ ਰਹੀ ਸੁੱਖ ਦਾ ਸਾਹ ਤਾਂ ਆਊਗਾ 6 ਬੋਰੀਆਂ 'ਤੇ ਤਾਂ ਆਹ ਕਰਤੀ ਆਪਣੀ ਦੂਜੀ ਸਾਡਾ ਤਾਂ ਗਲਾ ਉਹਦੀ ਘੁੱਟ ਸਕਦੇ ਆ ਜ਼ਰੂਰ ਬੰਦ ਕਰ ਦੇਣ ਸਾਡੇ ਵਾਲੇ ਲੋਕ ਤਾਂ ਵਿੱਚ ਵਿੱਚ ਜੀ ਜਾਣਗੇ ਇੱਕ ਦੂਜੇ ਦੇ ਜੇ ਕਹਿੰਦਾ ਵੀ 20 ਬੋਰੀਆਂ ਦਊਗਾ ਮੋਰਚੇ 'ਚ ਨਾ ਜਾਈ ਕਹੂਗਾ ਹਾਂ 15 ਹੀ ਦੇ ਮੈਂ ਜਾਂਦਾ ਨਹੀਂ ਸਾਨੂੰ ਇੰਨਾ ਗੁਲਾਮ ਕਰਤਾ ਇਹਨਾਂ ਨੇ ਬਾਈ ਚਾਰੇ ਪਾਸਿਓਂ ਛੋਟੀ ਸੋਚ ਹੋ ਚੁੱਕੀ ਆ ਯਾਰ ਛੋਟੀ ਕਰਤੀ ਯਾਰ ਗੱਲ ਹੁਣ ਦੇਖ ਹੀ ਰਹੇ ਹਾਂ ਕੀ ਕੁਛ ਹੋ ਰਿਹਾ ਅੰਮ੍ਰਿਤਪਾਲ ਨੂੰ ਤੂੰ ਪਹਿਲਾਂ ਦੇਖ ਲਾ 18 ਤਰੀਕ ਤੋਂ ਕੀ ਸੀ ਅਤੇ ਅੱਜ ਕਿੱਧਰ ਆ ਉਹੀ ਦੁਨੀਆ ਤਾਂ ਉਹੀ ਆ ਅੱਜ ਬੰਦੇ ਕਿੱਥੇ ਆ ਫਿਰ ਇੱਥੇ ਅੱਜ ਕਿੰਨੇ ਬੰਦੇ ਆ ਚਲੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਤਰਾ ਚੜਾ ਹੁੰਦਾ ਪਰ 7 ਲੱਖ ਬੰਦਾ ਉਹ ਕਿੱਥੇ ਜਿਹੜਾ ਜਥੇਦਾਰ ਸਾਹਿਬ ਨੂੰ ਜਥੇਦਾਰ ਮੰਨਦਾ ਗਾ ਜਿਹਨੇ ਉੱਥੇ ਮਤਾ ਪਾ ਕੇ ਆਉਂਦਾ ਸੀ ਉਹਦੇ 'ਚ 3 ਲੱਖ ਵੀ ਨਹੀਂ ਹੈਗਾ ਸਾਡੇ ਕੋਲ ਉਹ ਫਿਰ ਮਰ ਕਿੱਥੇ ਗਏ ਆਪਾਂ ਇਹ ਵੀ ਦੱਸੋ ਨਾ ਫਿਰ ਗੱਲ ਦੀ ਸੱਚਾਈ ਤਾਂ ਕਬੂਲਣੀ ਪਊ ਨਾ ਗੱਲ ਨਹੀਂ ਸਮਝਦਾ ਦੀਪ ਸਿੱਧੂ ਦੇ ਭੋਗ ਦੇ ਉੱਤੇ 7 ਲੱਖ ਬੰਦਾ ਸੀ ਉਹ ਕਿੱਥੇ ਮਰ ਗਿਆ ਅੱਜ ਗੱਲ ਨੂੰ ਉਹ ਕਿੱਥੋਂ ਆ ਸਾਡੇ ਹੀ ਆ ਵਿੱਚ ਮੈਂ ਤੈਨੂੰ ਕਿਹਾ ਤਾਂ ਹੈਗਾ ਵੀ ਸਰਕਾਰ ਤੋਂ ਪਹਿਲਾਂ ਤਾਂ ਸਾਨੂੰ ਲੜਾਈ ਆਪਦਿਆਂ ਨਾਲ ਲੜਨੀ ਪੈਣੀ ਆ ਸਾਡੇ ਬਾਣੇ 'ਚ ਫਿਰਦੇ ਆ ਵਿੱਚ ਹੁਣ ਕਰਗੇ ਕੀ ਲੜ ਲਓਗੇ ਬਾਈ ਤੁਸੀਂ ਕਹਿੰਦੇ ਹੋ ਇਕੱਠ ਤਾਂ ਹੁੰਦਾ ਨਹੀਂ ਲੜਾਈ ਤਾਂ ਫਿਰ ਇਕੱਠ ਦੇ ਨਾਲ ਲੜੀ ਜਾਣੀ ਆ ਲੜਾਈ ਤਾਂ ਫੌਜਾਂ ਦੇ ਨਾਲ ਲੜੀ ਜਾਂਦੇ ਆ ਤੁਸੀਂ ਖੁਦ ਕਹਿੰਦੇ ਹੋ ਕਿ ਇਕੱਠ ਨਹੀਂ ਹੁੰਦਾ ਇਕੱਠ ਤੋਂ ਬਿਨਾਂ ਫਿਰ ਲੜਾਈ ਲੜ ਲਓਗੇ ਆਪਣੇ ਨਾਲ ਉਹੀ ਆ ਨਾ ਗੱਲ ਸਾਡੇ ਲੋਕਾਂ ਨੂੰ ਵਿਚਾਰਨਾ ਪਊ ਹੁਣ ਜਿਹੜਾ ਕਿਸਾਨੀ ਮੂਵਮੈਂਟ ਸੀਗੀ ਕਿਸਾਨੀ ਮੂਵਮੈਂਟ ਤਾਂ ਹੀ
भी सच गल करो जिहड़ी भी जिहड़ा भी सिस्टम आ उहनूं सच ते लैके आओ ना। जे मैं खड़ जा हुण आपां जे वड्डी गल फिर हो जांदी इत्थे इंसाफ कित्थे आ। बसनोई दी इत्थे इंटरव्यू होई जांदी आ यार, गल सुण मेरी। ते सिद्धू मूसेवाला मां प्यो यार अज हालत आ यार उवें जिउणा चाहुंदे आ लोक यार, मैनूं दस दिन जिउणा चाहुंदे उवें भाई यार देख लो फिर तां आ हाल आ यार भाई। फिर पर बिश्नोई दा तुसीं ने जिक्र छेड़िया तां सारे मंत्री जां होर सारे साहिबान कहिंदे ने, कहिंदे कि यार पंजाब दी जेल च थोड़ा होई गया ने खबरां कद्दी गा इंटरव्यू यार। वो तां फिर गल नहीं समझदा, इह जदों कार्रवाई करदे आ इह कित्थे जाके जाके कर दिंदे आ। गल सुण लै मेरी, जयपाल अरगे कित्थे जाके ठोकते ठीक है ना। तो फिर हुण यार गल सुण मेरी, इहदा हुण इन्हां ने दसना यार। मैं तां इत्थों दी पंजाब पुलिस नूं वी कहना यार तुसीं साडे चाचे तायां दे मुंडे यार बड़े प्यार आ, एवें कहदी पुलिस साडी इत्थों दी बहुत प्यार करदी आ यार। मैं जे अंदरों आपां चलो ठीक है देख के आऊंगा, मैं कहना यार पहलां तो 3 साल हो गए 4 साल जदों दीआं मूवमेंटां दे विच किसानी अंदोलन तो चलदे इहनां नाल ही वाह पैंदा ठीक आ। चंगे ना माड़ा हर इक थामे आ, जिवें आपां बाणे दी गल विच करी जांदे वी उत्थे करावा हर इक महकमे दे विच वी हैगे नेगे, सारा कुछ हैगा सिस्टम। पर गल की आ उह जिवें असीं किन्ना कु टाइम शस्त्रों शस्त्री होई जावांगे, सानूं वी थोड़ा सिर जोड़ना पैणा ना, गल सच्चाई ते लिआउणी पैणी आ ना। गल तां इत्थे आ असीं वी बई लालच च पए आ, असीं भी 90 मन झोने नूं गए हाँ वातावरण खराब करन च, असीं भी सारा सिस्टम। हुण मैनूं इक गल दस, तूं 75,000 रुपया ठेका लैना, मेथों ठेका लै लिया, मैं तेरी खातरी धरती चों पानी कढी जाना, तेरी खातरी मैं पाप करी जाना, मैनूं तां बचने कोई नहीं, मैं तेरी खातरी पाप खट्टी जाना। 2 किलो 4 किलो लवे, 5 किलो लवे, जिहड़ा 15 किलो 16 किलो 20 किलो 30 किलो अड़ी जांदे, गल नहीं समझ आउंदी तूं किसे खातरी पाप करी जाना ना, तैनूं पता भी बचना कुछ नहीं उहदे चों भी। इस करके सानूं वातावरण तों लै के हुण भगवंत मान जी कह दिंदे आ उंगली ना लगो भी फसलां दा बीमा तां होजू, नसलां दा कौण करूगा, नसलां दा भी कर दो, उहदा कौण करू, कल्ला कल्ला पुत सी साडा बाहर चाढ़ता, कुछ साडा जहाज चाढ़ता, कुछ गोलियां ना मारता, कुछ जेलां च सिट दोगे किसी के जूए पीए किसी के कुछ, दसो हुण किधर जाइए, ज़्यादा कोई गल करन ना बह के। तां बहुत बहुत शुक्रिया बब्बू भाई, धन्यवाद। सो किसान आगू भाई बब्बू पंधेर ने गल्लां सिद्धियां कहियां ने कि कौम दोफाड़ हो चुकी आ, जेकर कौम दे मसलियां दा जां पंजाब दे मसलियां दा हल करना है तां कौम नूं इक मंच दे थले इक झंडे दे थले इकट्ठा होना पऊगा। कैमरामैन साथी जतिन दे नाल संसार देव सिंह, RMB टैलीविजन, कौमी इंसान मोर्चा।